ਯਾ ਸਲਮਾਨ ਸਾਹਿਬ ਸਲਾਮ ਵਾਲੇਕਮ ਵਾਲੇਕਮ ਸਲਮਾਨ ਸਾਹਿਬ ਉਹ ਅਚਾਨਕ ਤੁਹਾਡੇ ਨਾਲ ਗੱਲ ਸ਼ੁਰੂ ਹੋ ਗਈ ਤੇ ਉਹ ਮੈਂ ਇਸ ਤੋਂ ਕੀਤੀ ਆ ਤੁਹਾਡੀ ਪੈਂਟ ਪਾਟੀ ਆ ਤੁਸੀਂ ਲਾਹੌਰੋਂ ਤਸ਼ਰੀਫ ਲਿਆਏ ਆ ਤੁਹਾਡੇ ਕੋਲ ਹੋਰ ਕਪੜਾ ਹੈ ਨਹੀਂ ਸੀ ਪਾਣ ਵਾਲਾ ਯਾ ਫੈਸ਼ਨ ਹੈ ਜੀ ਇਹ ਕਾਦਾ ਫੈਸ਼ਨ ਪਾਟੇ ਕਪੜੇ ਪਾਣੇ ਵੀ ਕਦੀ ਫੈਸ਼ਨ ਹੋਇਆ ਅੱਜ ਕੱਲ੍ਹ ਹੈ ਜੀ ਨਾ ਹੈ ਨਹੀਂ ਹੈਗਾ ਮੈਨੂੰ ਗੱਲ ਯਾਦ ਆ ਗਈ ਕਹਿੰਦੇ ਕੋਈ ਬੀਬੀ ਸੀ ਨਾ ਤਾਂ ਉਹਦਾ ਨੱਕ ਵੱਡਾਤਾ ਉਹਦੇ ਘਰ ਵਾਲੇ ਨੇ ਤੋ ਜੇ ਇਸਲੇ ਬਾਹਰ ਗਈ ਨਾ ਉਹ ਅੱਗੇ ਸੀਗੀਆਂ ਬੀਬੀਆਂ ਦੂਸਰੀਆਂ ਉਹਨਾਂ ਕੇ ਇਹਨਾਂ ਦੇ ਤਾਂ ਤਿੰਨਾਂ ਚੌਂ ਦੇ ਨੱਕ ਹੈਗੇ ਆ ਇਹ ਤਾਂ ਮੈਨੂੰ ਕਰਨ ਗਿਆ ਮਖੌਲ ਹੁਣ ਕੀ ਕਰਾਂ ਉਹਨੇ ਦੂਰ ਰੋਲਾ ਪਤਾ ਨਹੀਂ ਨੱਕ ਵੱਡੀਓ ਨਹੀਂ ਨੱਕ ਵੱਡੀ ਨਹੀਂ ਨੱਕਾਂ ਵਾਲਿਓ ਨਹੀਂ ਨੱਕਾਂ ਵਾਲਿਓ ਆਹ ਦੇਖ ਲਈ ਫਿਰਦੀਆਂ ਨੱਕ ਲਈ ਫਿਰਦੀਆਂ ਉਹਨਾਂ ਨੇ ਕਿਹਾ ਇਹ ਤਾਂ ਫੈਸ਼ਨ ਬਣ ਗਿਆ ਉਹਨਾਂ ਨੇ ਆਪਣੇ ਨੱਕ ਵਢਾ ਲਏ ਮੈਨੂੰ ਲੱਗਦਾ ਪੈਂਟਾਂ ਵਾਲਿਆਂ ਨੇ ਵੀ ਪੈਂਟਾਂ ਉਸ ਗੱਲ 'ਚ ਵਢਾ ਲਈਆਂ ਕਿਸੇ ਗਰੀਬ ਆਦਮੀ ਨੇ ਤਾਂ ਉਹ ਪੈਂਟ ਪਾਟੀ ਹੋਊ ਨਾ ਤੇ ਉਹਨੇ ਕਿਹਾ ਫੈਸ਼ਨ ਆ ਤੇ ਆ ਦੇਖੋ ਇਦੇ ਪਹੁੰਚੇ ਵੀ ਦੇਖੋ ਜੀ ਇਹਨਾਂ ਦੀ ਪੈਂਟ ਦੇ ਨਹੀਂ ਜੀ ਇਹ ਬ੍ਰਾਂਡ ਦੀ ਪੈਂਟ ਹੈ ਬ੍ਰਾਂਡ ਕਾ ਦਾ ਹੱਦ ਮੁਗੀ 5000 ਦੀ ਪੈਂਟ ਪਾਟੀ ਹੋਈ ਵਾਹ ਜੀ ਵਾਹ ਕੀ ਬਾਤ ਹੈ ਜੀ ਇਸ ਕੌਮ ਦੀ ਦੱਸੋ ਪੈਸੇ ਗੁੱਲ ਕਰਕੇ ਨਹੀਂ ਰੱਖ ਦਿੱਤੇ ਬੰਦਾ ਸਾਫ ਸੁਥਰਾ ਕਪੜਾ ਪਾਵੇ ਪਰੋਣਾ ਆਵੇ ਜਾਂ ਵੰਡੇ ਆਵੇ ਜਾਂ ਆਪਣੇ ਘਰ ਨੂੰ ਆਵੇ ਲਾਹੌਰੋਂ ਤੂੰ ਆਇਆ ਤੇ ਤੂੰ ਕੋ ਪਿੰਟ ਤਾਂ ਸੁਥਰੀ ਪਾ ਕੇ ਹੁੰਦਾ ਇਹ ਦਾ ਕਾਦਾ ਫੈਸ਼ਨ ਆ ਉਤੋਂ ਤੂੰ ਹੋਰ ਕਹਿਣ ਦੇ ਆ ਵੀ ਇਹ 5000 ਦੀ ਆਈ ਹੈ ਲੋਕ ਜਿਹੜੇ ਆ ਉਹ ਤਾਂ ਪਾਉਂਦੇ ਆ ਇਸਤਰੀ ਕੀਤੇ ਤਾਂ ਵਧੀਆ-ਵਧੀਆ ਕੱਪੜੇ ਸੇਖੋ ਜੀ ਸਾਡੀ ਜਨਰੇਸ਼ਨ ਕਿਹੜੇ ਪਾਸੇ ਤੁਰ ਪਈ ਆ ਅੱਲਾ ਇਹਨਾਂ ਨੂੰ ਮਤ ਦੇਵੇ ਹੁਣ ਪਾਟੀਆਂ ਭਿੰਟਾਂ ਨੂੰ ਫੈਸ਼ਨ ਕਹਿੰਦੇ ਆ ਓਦਾਂ ਕੱਪੜਾ ਤਾਂ ਸਾਰਾ ਨਰੋਆ ਆ ਨਵਾਂ ਆ ਹਿੱਥੇ ਕੀ ਆ ਮੋਰੀ ਦੂਏ ਪਾਸੇ ਦੂਏ ਪਹੁੰਚੇ ਨੂੰ ਵੀ ਦਿਖਾ ਰਦਾ ਗੋਡੇ ਨੂੰ ਆਹ ਦੇਖੋ ਇਹ ਹੁਣ ਮੈਨੂੰ ਨਹੀਂ ਪਤਾ ਲੱਗਦਾ ਵੀ ਇਹ ਕਾਹਦਾ ਫੈਸ਼ਨ ਆ ਬੰਦਾ ਸੋਹਣਾ ਪਾਵੇ ਸੁਥਰਾ ਪਾਵੇ ਟਾਂਕੀ ਲਾਲਵੇ ਟਾਂਕਾ ਲਾਲਵੇ ਇਹ ਤਾਂ ਥੱਲੇ ਲੱਗੀ ਹੈ ਨਾ ਉਹ ਤਾਂ ਉੱਤੇ ਮਾੜੀ ਲੱਗਦੀ ਹੈ ਤੁਸੀਂ ਚੱਜਦੀਆਂ ਚੱਜਦੀਆਂ ਲਿਆ ਕਰੋ ਹੁਣ ਇਸ ਫੈਸ਼ਨ ਦਾ ਅਸੀਂ ਕੀ ਕਰ ਸਕਦੇ ਹਾਂ ਕੁਝ ਵੀ ਨਹੀਂ ਇਹ ਕੌਮ ਆ ਜਿਸ ਪਾਸੇ ਚੱਲ ਜੇ ਭੇਡ ਚਾਲ ਆ ਲੋ ਹੁਣ ਇਹੇ ਪਾਰਟੀ ਸਾਰੀ ਕੌਮ ਪਾਉਂਦੀ ਮੈਂ ਬਹੁਤ ਵਾਰ ਦੇਖਦਾ ਪੀ ਇਹਨਾਂ ਮੁੰਡਿਆਂ ਦੇ ਐਡੇ ਐਡੇ ਪੜੇ ਲਿਖੇ ਮੁੰਡੇ ਨੇ ਕੁੜੀਆਂ ਵੀ ਪਾ ਲੈਣੀਆਂ ਨੇ ਅਜਾ ਕੁੜੀਆਂ ਵੀ ਪਾਰਟੀਆਂ ਪਾਣ ਲੱਪੀਆਂ ਇਹ ਫੈਸ਼ਨ ਹੋ ਗਿਆ ਤੇ ਜੇ ਇਸ ਜੋ ਜਿੱਥੇ ਪਾਰਟੀਆਂ ਪੈਂਟਾਂ ਨੂੰ ਫੈਸ਼ਨ ਕਹਿੰਦੇ ਆ ਉੱਥੇ ਫਿਰ ਜਲਸੇ ਜਲੂਸ ਵੀ ਕੱਢੀ ਜਾਣ ਬੀਬੀਆਂ ਤਾਂ ਕੀ ਕਰਨਾ ਚਲੋ ਅੱਲਾ ਹਿਦਾਇਤ ਦੇਵੇ ਮੇਰੀ ਪੈਂਟ ਮੇਰੀ ਮਰਜ਼ੀ ਕੀ ਕੀ ਇਹ ਜੀ ਮੇਰੀ ਪੈਂਟ ਮੇਰੀ ਮਰਜ਼ੀ ਠੀਕ ਹੋ ਗਿਆ ਜਨਾਬ ਆਬਾਦ ਰਵ ਤੇ ਸ਼ਾਦ ਰਵ ਹਸਦੇ ਰਵ ਤੇ ਵਸਦੇ ਰਵ ਬਹੁਤ ਬਹੁਤ ਸ਼ੁਕਰੀਆ